जो बोले सो वाहिगुरु जी का खालसा वाहिगुरु जी की फतेह। संप्रदाय कार सेवा सरहाली साहिब मौजूदा मुखी बाबा सुखा सिंह जी वालों देश विदेश विच वख-वख सेवावां चल रही हैं, जिन्हां विच खूनदान कैंप, लोड़वंद बच्चों के विआह, वातावरण की सांभ संभाल लई रुख लगाए जा रहे हैं। मैडिकल सहूलतां, विद्या के खेत्र विच भी कई स्कूल ते कॉलेज चलाए जा रहे हैं, जिन्हां विच लोड़वंद बच्चों नूं फ्री सिक्ख्या भी दित्ती जा रही है। बाबा जी वल्लों जिन्हां किसानां दी कणक अग लगण नाल सड़ गई सी, उन्हां दी सहायता लई कणक भी भेजी गई। बंगलादेश विच गुरधामां दी सांभ संभाल ते सेवावां चल रहीआं हन, ते वख-वख समयां ते बंगलादेश गुरुधामां दे दर्शन लई जत्थे भी भेजे जांदे हन। आओ संप्रदाय दीआं इन्हां चल रहीआं सेवावां विच सारे रल के साथ दईए। वाहिगुरू जी का खालसा वाहिगुरू जी की फतेह। जो बोले सो निहा सत श्री अकाल।
Oh,
बोले सोनेहा सत श्री अकाल। वाहिगुरु जी का खालसा वाहिगुरु जी की फतेह। संपर्दाय कार सेवा सरहाली साहिब मौजूदा मुखी बाबा सुखा सिंह जी वल्लों देश विदेश विच वक-वक सेवावां चल रहियां हन, जिन्हां विच खूनदान कैंप, लोड़वंद बच्चियां दे व्याह, वातावरण की सांभ संभाल लई रुख लगाए जा रहे हैं। मैडिकल सहूलतां, विद्या दे खेतर विच भी कई स्कूल ते कॉलेज चलाए जा रहे हैं, जिन्हां विच लोड़वंद बच्चियां नूं फ्री सिक्ख्या भी दित्ती जा रही है। बाबा जी वल्लों जिन्हां किसानां दी कणक अग लगण नाल सड़ गई सी, उन्हां दी सहायता लई कणक भी भेजी गई। बंगलादेश विच गुरधामां दी सांभ संभाल ते सेवावां चल रहियां हन ते वक-वक समयां ते बंगलादेश गुरुधामां दे दर्शन लई जत्थे भी भेजे जांदे हन। आओ संपर्दाय दीआं इन्हां चल रहियां सेवावां विच सारे रल के साथ दईए। वाहिगुरु जी का खालसा वाहिगुरु जी की फतेह। जो बोले सो निहा सत श्री अकाल। जो कि राज दवान आप शिरकत करके सतगुरों द्वारा बख्शिश की हुई सासा रूपी पूंजी मिलिया हुई घड़िया इस जीव को आप सफलियां कर रहे हो। आप सब संत बड़ी बात जाणू हो, सत्कार योग महापुरश संत बाबा तारा सिंह जी की याद में अज आप एकत्र होए हो। सत्कार योग महापुरश संत बाबा चरण सिंह जी जिन्होंने मुंबई विखे प्रोग्राम किया है, संत ने विचार करके एक दिन ही समागम जिहड़ा है चलिया है कि जम रहा। महापुरशों की याद में आप कल तो साहब श्री गुरु ग्रंथ साहब महाराज के थान पाठ साहब पर आरंभ किए ने। ਬਿਆਨ ਸੰਗਤਾਂ ਦੂਰ ਦਰੇਡਿਓਂ ਦੇਸ਼ ਵਿਦੇਸ਼ ਵਿੱਚੋਂ ਇਸ ਸਮਾਗਮ ਵਿੱਚ ਸ਼ਿਰਕਤ ਕਰ ਰਹੀਆਂ ਨੇ। ਕੋਈ ਤਨ ਨਾਲ ਸੇਵਾ ਕਰ ਰਿਹਾ ਹੈ, ਕੋਈ ਤਨ ਨਾਲ ਕਰ ਰਿਹਾ ਹੈ, ਕੋਈ ਮਨ ਨਾਲ ਕਰ ਰਿਹਾ ਹੈ। ਦੂਰ ਦਰੇਡਿਓਂ ਸੰਗਤਾਂ ਵਹੀਕਲ ਲੈ ਕੇ ਸੰਗਤ ਦੀ ਸੇਵਾ ਵਿੱਚ ਹਾਜ਼ਰ ਹੋਈਆਂ ਨੇ। ਮੇਰੀਆਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਜਿੱਥੇ ਵੀ ਆਪ ਜੀ ਸੇਵਾ ਕਰ ਰਹੇ ਹੋ ਉੱਥੇ ਸੇਵਾ ਦੇ ਡਟੇ ਰਹੋ, ਕਿਉਂਕਿ ਸਵੇਰੇ ਸੰਗਤ ਦਾ ਬਹੁਤ ਭਾਰੀ ਇਕੱਠ ਹੁੰਦਾ ਹੈ। ਆਪ ਸਭ ਸੰਗਤਾਂ ਜਾਣਦੀਆਂ ਹੋ ਅਤੇ ਉਹਨਾਂ ਸੰਗਤਾਂ ਦੇ ਜਲ ਪਾਣੀ ਵਾਸਤੇ ਆਪਾਂ ਹੁਣ ਹੀ ਸਾਰਾ ਪ੍ਰਬੰਧ ਕਰਨਾ ਹੈ। ਫੁਲਕੇ ਵੀ ਆਪਾਂ ਸਟੋਰ ਕਰਨੇ ਨੇ, ਜਲੇਬ ਵੀ, ਹੋਰ ਇਤਿਹਾਸਕ ਜੋ ਵੀ ਪਦਾਰਥ ਬਣਨਾ ਸਾਰਾ ਰਾਤ ਨੂੰ ਸਟੋਰ ਹੋਣਾ ਹੈ। ਸਬਜ਼ੀ ਕੱਟਣ ਵਾਲੀਆਂ ਸੰਗਤਾਂ ਸਬਜ਼ੀ ਕੱਟੀ ਜਾਣ, ਜਿਹੜੀਆਂ ਫੁਲਕੇ ਬੀਬੀਆਂ ਪਕਾ ਰਹੀਆਂ ਨੇ ਉਹ ਫੁਲਕੇ ਪਕਾਈ ਜਾਣ, ਪੰਡਾਲ ਵਿੱਚ ਆਉਣ ਦੀ ਖੇਤਰ ਨਾ ਤਾਂ ਉੱਥੇ ਹੀ ਸੇਵਾ ਕਰਨ। ਸਾਊਂਡ ਥਾਂ ਥਾਂ ਲੱਗਾ ਹੈ, ਸਾਰੇ ਥਾਂ ਆਵਾਜ਼ ਜਾ ਰਹੀ ਹੈ। ਸੋ ਇਹ ਵਡਭਾਗਾ ਸਮਾਂ ਹੈ, ਤਾਂ ਨਾਲ ਆਪਾਂ ਸੇਵਾ ਕਰੀਏ, ਸੁੱਖ ਜਿਹੜੀ ਹੈ ਕਿ ਗੁਰਬਾਣੀ ਨਾਲ ਜੋੜੀਏ, ਸ਼ਬਦ ਨਾਲ ਜੋੜੀਏ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿੱਟੇ ਮੁਕਤ ਨਾਲ ਹੋਵੇ ਵਿਚਾਰ, ਸ਼ਬਦ ਨਾਲ ਕਰੇ ਵਿਚਾਰ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਸਾਰਿਆਂ ਨੂੰ ਉਹ ਕਾਲ ਪੁਰਖ ਵਾਹਿਗੁਰੂ ਵੇਖ ਰਿਹਾ ਹੈ ਜਿਸਨੇ ਸ੍ਰਿਸ਼ਟੀ ਦੀ ਰਚਨਾ ਕੀਤੀ। ਸਾਡੀ ਮੁਕਤੀ ਤਾਂ ਹੀ ਹੋਣੀ ਹੈ, ਮਨ ਸ਼ੁੱਧ ਤਾਂ ਹੀ ਹੋਣਾ ਹੈ ਕਿ ਅਸੀਂ ਸ਼ਬਦ ਦੀ ਵਿਚਾਰ ਕਰਾਂਗੇ, ਤਾਂ ਹਿਰਦੇ ਵਿੱਚ ਸ਼ਬਦ ਨੂੰ ਵਸਾਵਾਂਗੇ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਭਾਵੇਂ ਕਿਤੇ ਵੀ ਕੋਈ ਬੈਠਾ ਹੈ, ਭਾਵੇਂ ਉਹ ਪਰਬਤ ਹੈ, ਭਾਵੇਂ ਉਹ ਮਾਰੂਥਲ ਹੈ, ਭਾਵੇਂ ਉਹ ਸਮੁੰਦਰ ਹੈ, ਸਭ ਦਾ ਰਾਖਾ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਹੈ। ਪਹਿਲੋਂ ਦੇਹ ਤੇ ਰਿਜਕ ਸੰਭਾ, ਪਿੱਛੋਂ ਦੈਕ ਹੈ ਜਨ ਤੇ ਉਪਾਹ। ਸੋ ਉਸਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹ ਪਾਲਣਹਾਰ ਹੈ, ਉਹ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਸੋ ਆਪਾਂ ਸੇਵਾ ਕਰਦੇ ਹੋਏ ਵੀ ਆਪਣੇ ਮਨ ਨੂੰ ਸ਼ਬਦ ਨਾਲ ਜੋੜਨਾ ਹੈ। ਆਪ ਸਭ ਸੰਗਤਾਂ ਜਾਣਦੀਆਂ ਹੋ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਚਰਨ ਸਿੰਘ ਜੀ
ਇਹਨਾਂ ਦਿਨਾਂ ਦੇ ਵਿੱਚ ਐਤਾਂ ਸਾਧੂਆਂ ਨੇ ਬੜੀ ਕੋਸ਼ਿਸ਼ ਕੀਤੀ ਹੈ, ਧੁੰਦ ਤੋਂ ਬਚਾ ਹੈ। ਇਸ ਦਿਨ ਦੇ ਵਿੱਚ ਕਿੰਨੀ ਧੁੰਦ ਹੋਇਆ ਕਰਦੀ ਸੀ, ਮਹਾਂਪੁਰਸ਼ਾਂ ਨੇ ਸ਼ਾਮਾਂ ਨੂੰ ਉੱਥੇ ਚਾਪੜਾ ਲਗਾ ਲੈਣਾ, ਸਵੇਰ ਤੱਕ ਕੀਰਤਨ ਕਰੀ ਜਾਣਾ। ਆਪ ਸਭ ਸੰਗਤਾਂ ਜਾਣਦੀ ਆ, ਉਹ ਜਿਨ੍ਹਾਂ ਨੇ ਸੰਗਤ ਕੀਤੀ ਹੈ ਮਹਾਂਪੁਰਸ਼ਾਂ ਦੀ। ਅੱਜ ਆਪਾਂ ਮਹਾਂਪੁਰਸ਼ਾਂ ਦੇ ਬਰਸੀ ਸਮਾਗਮ ਵਿੱਚ ਇਕੱਤਰ ਹੋਏ ਹਾਂ। ਆਪਾਂ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਹੈ। ਮਹਾਂਪੁਰਸ਼ਾਂ ਨੇ ਨਾ ਤਾਂ ਆਪਣੇ ਸਰੀਰ ਤੇ ਕਿਸੇ ਸਾਬਣ ਦੀ ਵਰਤੋਂ ਕੀਤੀ, ਨਾ ਕਿਸੇ ਤੇਲ ਦੀ ਵਰਤੋਂ ਕੀਤੀ, ਨਾ ਉਹਨਾਂ ਕੋਈ ਆਪਣੀ ਜ਼ਿੰਦਗੀ ਦੌਰਾਨ ਕੋਈ ਦਵਾਈ ਲਈ। ਜੈਸਾ ਵੀ ਵੇਖਿਆ ਸਭ ਨੂੰ ਇੱਕ ਨਿਗਾਹ ਨਾਲ ਵੀ ਉਹਨਾਂ ਨੇ ਦੇਖਿਆ, ਭਾਵੇਂ ਕੋਈ ਪਰਿਵਾਰ ਦਾ ਮੈਂਬਰ ਹੈ, ਭਾਵੇਂ ਕੋਈ ਬਾਹਰੀ ਹੈ, ਭਾਵੇਂ ਕੋਈ ਸੇਠ ਹੈ, ਭਾਵੇਂ ਕੋਈ ਗਰੀਬ ਹੈ, ਸਭ ਨੂੰ ਉਹਨਾਂ ਨੇ ਇੱਕ ਸਮਾਨ ਹੀ ਜਾਣਿਆ। ਜੇ ਕੋਈ ਪੁਰਾਣੀ ਮਹਾਂਪੁਰਸ਼ਾਂ ਕੋਲ ਆਉਂਦਾ, ਬਾਬਾ ਜੀ ਹੈ ਮੈਨੂੰ ਕੋਈ ਪ੍ਰੋਬਲਮ ਹੈ, ਮਹਾਂਪੁਰਸ਼ਾਂ ਨੇ ਕਹਿਣਾ ਕਿ ਭਾਈ ਜਾ ਕੇ ਗੁਰਦੁਆਰਾ ਸਾਹਿਬ ਅਰਦਾਸ ਕਰਾ, ਸਰੋਵਰ ਤੋਂ ਜਲ ਲੈ ਕੇ ਸ਼ਾਹ ਕੋਟ ਦਾ ਹੁਕਮ ਸਾ। ਤਨ ਤੇ ਵੀ ਆਪਣੇ ਨੂੰ ਬਹੁਤੀਆਂ ਪੌੜੀਆਂ ਨਹੀਂ ਸੀ ਪਾਉਂਦੇ, ਇੱਕ ਪਤਲਾ ਜਿਹਾ ਕੋਲਾ ਪਾ ਕੇ ਇਹਨਾਂ ਦਿਨਾਂ ਵਿੱਚ ਮਹਾਰਾਜ ਦੀ ਹਾਜ਼ਰੀ ਵਿੱਚ ਆਪ ਜੀ ਨੂੰ ਗੁਰੂ ਦਾ ਸਰਵਣ ਕਰਾਉਂਦੇ ਸਨ। ਮਹਾਂਪੁਰਸ਼ਾਂ ਦਾ ਇਹ ਟੀਚਾ ਸੀ ਕਿ ਅਸਪਾ ਕੋਈ ਵੀ ਕੰਮ ਕਰਨਾ ਹੈ ਪਹਿਲਾਂ ਸਤਿਗੁਰਾਂ ਤੋਂ ਆਗਿਆ ਲਈਏ। ਜਦੋਂ ਵੀ ਕਿਸੇ ਗੁਰਸਥਾਨ ਦੀ ਸੇਵਾ ਸ਼ੁਰੂ ਕਰਨੀ, ਮਹਾਂਪੁਰਸ਼ਾਂ ਨੇ ਪਹਿਲਾਂ ਸਤਿਗੁਰਾਂ ਦੀ ਹਾਜ਼ਰੀ ਵਿੱਚ ਕੜਾਹ ਪਛਾਈ ਦੇ ਕਰਕੇ ਗ੍ਰੰਥੀ ਸਿੰਘ ਨੂੰ ਬੇਨਤੀ ਕਰਨੀ ਕਿ ਮਹਾਰਾਜ ਦੀ ਆਗਿਆ ਨਾਲ ਮਹਾਰਾਜ ਕੀ ਹੁਕਮ ਕਰਦੇ ਨੇ। ਜੈਸਾ ਹੁਕਮ ਹੋਣਾ ਤੈਸਾ ਹੀ ਕੰਮ ਹੋਣਾ, ਜੇ ਤਾਂ ਆਗਿਆ ਹੋਣੀ ਤਾਂ ਕੰਮ ਸ਼ੁਰੂ ਹੋਣਾ, ਜੇਕਰ ਆਗਿਆ ਨਾ ਮਿਲਣੀ ਤਾਂ ਬਾਬਾ ਜੀ ਕਹਿਣਾ ਵੀ ਉਹ ਕੰਮ ਨੂੰ ਬੰਦ ਕਰ ਦੇ। ਉਹ ਅੱਗ ਦੀਆਂ ਧਾਰਨਾ ਪੜਿਆ ਕਰਦੇ ਸਨ ਸਾਰੀਆਂ ਸੰਗਤਾਂ। ਇਸ ਧਾਰਨਾ ਵਿੱਚ ਬੁਰਨਾ ਕਰਿਓ, ਪਹਿਲਾਂ ਵੀਰਾਂ ਨੂੰ ਬੇਨਤੀ ਹੈ, ਭਰਾਵਾਂ ਨੂੰ ਫੁਰਨ, ਫਿਰ ਬਾਅਦ ਵਿੱਚ ਬੀਬੀਆਂ ਫੁਰਨ, ਸਭ ਤੋਂ ਪਹਿਲਾਂ ਦਾਸ ਬੋਲੇਗਾ ਜੋ ਮਹਾਂਪੁਰਸ਼ ਧਾਰਨਾ ਪੜਿਆ ਕਰਦੇ ਸਨ। ਪਹਿਲਾਂ ਅੱਗ ਆਇਆ ਤੇਰੇ ਆ ਕੋਲਾ ਕੋਲੇ।
ਧਾਰਨਾ ਪੜ੍ਹਨੀ ਤੇ ਸੰਗਤਾਂ ਸਤਿਗੁਰੂ ਦੇ ਪਿੱਛੇ ਚੱਲਣ ਨਾਲ ਸਤਿਗੁਰੂ ਦੇ ਸਰੂਪ ਅੱਗੇ ਚਾਹੀਦੇ ਨੇ। ਸਰਕਾਰ ਇਸ ਸੰਗਤਾਂ ਨੂੰ ਸਹਿਜਾਂ ਤੇ ਖੜਨਾ ਚਾਹੀਦਾ। ਜੋ ਸਾਨੂੰ ਸਤਿਗੁਰਾਂ ਨੇ ਆਗਿਆ ਕੀਤੀ ਹੈ
ਆਗਿਆ ਭਈ ਅਕਾਲ ਕੀ ਪਵੀ ਚਲਾਇਓ ਪੰਥ ਸਭ ਸਿੱਖਾਂ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਸ਼ਬਦ ਗੁਰੂ ਸੁਰਤ ਧੁਨ ਚੇਲਾ ਆਪਣੀ ਭਰਪੂਰ ਹੈ ਅਵਗੁਣੀ ਭਰਪੂਰ ਹੈ ਗੁਣ ਵੀ ਵਸੇ ਨਾਲ ਫਿਰ ਸਤਿਗੁਰ ਗੁਣ ਨਾ ਜਾਪਣੀ ਜਿਚਰ ਸ਼ਬਦ ਨਾ ਕਰੇ ਵਿਚਾਰ ਸੋ ਅਸੀਂ ਮਹਾਂਪੁਰਸ਼ਾਂ ਦੀ ਖੁਸ਼ੀ ਇਸ ਬੰਦ ਵਿੱਚ ਹਰ ਸਾਲ ਤੇ ਇਕੱਤਰ ਹੁੰਦੇ ਹਾਂ ਬੜੀਆਂ ਦੂਰ ਦੁਰੇਡਿਓ ਸੰਗਤਾਂ ਦੇਸ਼ ਵਿੱਚੋਂ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਤਮਸਤਕ ਹੁੰਦੀਆਂ ਨੇ ਹਾਜ਼ਰੀਆਂ ਭਰਦੀਆਂ ਨੇ ਗੁਰੂ ਜਸ ਹੁੰਦਾ ਹੈ ਬਿਆੰਤ ਸੰਗਤਾਂ ਸੇਵਾ ਕਰਦੀਆਂ ਨੇ ਪਰ ਜੋ ਸਾਨੂੰ ਸਤਿਗੁਰਾਂ ਨੇ ਸਥਾਨ ਦਿੱਤਾ ਹੈ ਅਸੀਂ ਕਥਾ ਕੀਰਤਨ ਬਹੁਤ ਸਰਵਣ ਕਰਦੇ ਹਾਂ ਪਰ ਹਿਰਦੇ ਵਿੱਚ ਨਹੀਂ ਵਸਾਉਂਦੇ ਅਸਲ ਸਫਲ ਅਸੀਂ ਉਦੋਂ ਹੋਣਾ ਹੈ ਜਦੋਂ ਹਿਰਦੇ ਵਿੱਚ ਵਸਾਵਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਨ੍ਹਾਂ ਦੇ ਸਤਿਕਾਰਯੋਗ ਮਾਤਾ ਜੀ ਸਤਿਕਾਰਯੋਗ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆਪਾਂ ਹੁਣੇ ਹੀ ਮਨਾਏ ਨੇ ਪਹਿਲਾਂ ਸਤਿਗੁਰਾਂ ਨੇ ਆਪਣੇ ਪਿਤਾ ਨੂੰ ਹਿੰਦੂ ਧਰਮ ਦੀ ਰੱਖਿਆ ਵਾਸਤੇ ਤੋਰਨਾ ਕੀਤਾ ਔਰੰਗਜ਼ੇਬ ਸਵਾ ਮਾਣ ਪੱਕੇ ਜਨੇਊ ਲਾ ਕੇ ਕਹਿੰਦੇ ਫਿਰ ਰੋਟੀ ਖਾਂਦਾ ਸੀ ਇਤਿਹਾਸ ਵਿੱਚ ਅੰਕਤ ਹੈ ਗੁਰੂ ਗ੍ਰੰਥ ਸਾਹਿਬ ਸੰਗਤ ਜੀਓ ਹਿੰਦੂ ਧਰਮ ਦੀ ਰੱਖਿਆ ਵਾਸਤੇ ਅਜੇ ਦੁਨਿਆਵੀ ਤੌਰ ਤੇ ਸਤਿਗੁਰਾਂ ਦੀ ਉਮਰ ਬਹੁਤ ਛੋਟੀ ਹੈ ਗੁਰੂ ਨਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਪੁੱਛਣ ਲੱਗੇ ਤਾਂ ਸਤਿਗੁਰਾਂ ਨੇ ਆਗਿਆ ਕੀਤੀ ਆਪ ਵਰਗਾ ਹੋਰ ਕੋਈ ਦਾਨੀ ਨੇ ਆਪ ਹੀ ਕਿਰਪਾ ਕਰੋ ਆਪ ਹੀ ਇਸ ਸਮੇਂ ਤੋਂ ਇਹਨਾਂ ਲੋਕਾਂ ਨੂੰ ਤੁਸੀਂ ਬਚਾ ਸਕਦੇ ਹੋ ਜਦੋਂ ਸਤਿਗੁਰਾਂ ਨੇ ਆਨੰਦਪੁਰ ਸਾਹਿਬ ਛੱਡਣਾ ਕੀਤਾ ਇਹ ਵੀ ਆਪ ਸਭ ਸੰਗਤਾਂ ਭਲੀ ਭਾਂਤ ਜਾਣੂ ਹੋ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਧਰਤੀ ਮੁੱਲ ਖਰੀਦਣਾ ਕੀਤੀ ਸੀ ਫਿਰ ਸ਼ਹਿਰ ਵਸਾਇਆ ਸੀ ਐਸਾ ਸਮਾਂ ਬਣਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸਰਸਾ ਨਦੀ ਪਾਰ ਹੋਈ ਚਮਕੌਰ ਦੀ ਜੰਗ ਹੋਈ ਮਾਸੀ ਵਾਲੇ ਸਤਿਗੁਰੂ ਜੀ ਗਏ ਵੱਡੇ ਸਾਹਿਬਜ਼ਾਦੇ ਔਰ ਛੋਟੇ ਸਾਹਿਬਜ਼ਾਦਿਆਂ ਦੇ ਔਰ ਸਰਤਾਰਪੁਰ ਮਾਤਾ ਜੀ ਇਹਨਾਂ ਦਿਨਾਂ ਦੌਰਾਨ ਸ਼ਹੀਦ ਹੋਏ ਨੇ ਸਤਿਗੁਰਾਂ ਨੇ ਜੋ ਕੁਝ ਕੀਤਾ ਹੈ ਕੌਮ ਵਾਸਤੇ ਕੀਤਾ ਹੈ ਆਪਣਾ ਜਿਹੜਾ ਸਰਬੰਸ ਹੈ ਉਹ ਕੌਮ ਦੇ ਲੇਖੇ ਲਾਇਆ ਸੋ ਸਤਿਗੁਰਾਂ ਦਾ ਹੁਕਮ ਹੈ ਕਿ ਗੁਰੂ ਕਾ ਅੰਮ੍ਰਿਤ ਛਕੋ ਸਤਿਗੁਰਾਂ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਉਣਾ ਕੀਤਾ ਫਿਰ ਆਪ ਵੀ ਅੰਮ੍ਰਿਤ ਛਕਣਾ ਕੀਤਾ ਸੋ ਮੇਰੀ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਜਿਨ੍ਹਾਂ ਨੇ ਗੁਰੂ ਕਾ ਅੰਮ੍ਰਿਤ ਛਕਿਆ ਜੇ ਵਡਭਾਗੇ ਹੋ ਜਿਨ੍ਹਾਂ ਨੇ ਗੁਰੂ ਕਾ ਅੰਮ੍ਰਿਤ ਨਹੀਂ ਛਕਿਆ ਗੁਰੂ ਕਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਜ਼ਰੂਰ ਬਣੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਔਰ ਧੀਆਂ ਹੋਣਾ ਸਾਨੂੰ ਤਾਂ ਹੀ ਆਖਦਾ ਹੈ ਕਿ ਅਸੀਂ ਗੁਰੂ ਕਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਾਂਗੇ 2 ਤਰੀਕ ਨੂੰ ਇਸ ਪਵਿੱਤਰ ਸਥਾਨ ਤੇ ਗੁਰੂ ਕਾ ਅੰਮ੍ਰਿਤ ਜਿਹੜਾ ਛਕਾਇਆ ਜਾਣਾ ਹੈ ਜੋ ਵੀ ਪ੍ਰਾਣੀ ਇਸ ਸਥਾਨ ਤੇ ਹਾਜ਼ਰ ਨੇ ਸਾਨੂੰ ਇਹ ਬੇਨਤੀ ਹੈ ਕਿ ਆਪਣੇ ਮਨ ਬਣਾ ਕੇ ਗੁਰੂ ਕਾ ਅੰਮ੍ਰਿਤ ਜ਼ਰੂਰ ਛਕੋ ਸੈਕਟਰੀ ਸਾਹਿਬ ਨੂੰ ਆਪਣੇ ਜਿਹੜੇ ਨਾਮ ਹੈ ਉਹ ਦਰਜ ਕਰਵਾਓ ਇੱਕ ਮੇਰੀ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਮਾਂ ਮਾਤਾ ਦੀ ਭਲਾਈ ਲਈ ਸੰਪਰਦਾਇ ਵੱਲੋਂ ਇਸ ਸਾਲ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ ਇਸ 500 ਡੋਨ ਜਿਹੜਾ ਖੂਨ ਪ੍ਰਾਪਤ ਕੀਤਾ ਜਾਣਾ ਹੈ ਸੋ ਮੇਰੀ ਸੰਗਤਾਂ ਨੂੰ ਇਹ ਬੇਨਤੀ ਹੈ ਜਿਨ੍ਹਾਂ ਨੂੰ ਸਤਿਗੁਰਾਂ ਨੇ ਸਰੀਰ ਤੰਦਰੁਸਤ ਬਖਸ਼ਿਸ਼ ਕੀਤਾ ਹੈ ਜ਼ਰੂਰ ਇਸ ਮਹਾਂਕੁੰਭ ਵਿੱਚ ਆਪਣਾ ਹਿੱਸਾ ਪਾਇਓ ਬੜਾ ਵੱਡਾ ਹੁਕਮ ਦਾਨ ਹੈ ਕਿਸੇ ਪ੍ਰਾਣੀ ਨੂੰ ਸਤਿਗੁਰੂ ਨਾ ਕਰੇ ਬਲੱਡ ਦੀ ਜ਼ਰੂਰਤ ਹੋਵੇ ਤੁਹਾਡਾ ਇੱਕ ਖੂਨ ਦਾ ਕਤਰਾ ਅਗਲੇ ਦੀ ਜਾਨ ਬਚਾ ਸਕਦਾ ਹੈ
सो इस बेनती प्रवान करियो। साढ़े पंजाब दो तीन बेनती करनिया ने, नशा का बहुत वाला दौर चल रहा है। आप इस समय तो बिल्कुल विसरे पाए हाँ, इस समय में आप समझ नहीं रहे। कस्बे महल शहर जाइना है, हर एक घर ये गल सुन मिलती है कि साढ़े घर नशा बहुत है। जो सियाने पुरुष ने शराबा पी जा रहे हैं, जो नौजवान वीर ने वो बड़े महंगे महंगे नशे कर रहे हैं। जो नशा है ये जीवन की एक बर्बादी है। जो बंदा गैर कानूनी काम करेगा, इनलीगल काम करेगा, जो कानून है अपना उत्ते शिकंजा कसेगा, कोई ऐसा समा आएगा फिर उसकी गिरफ्त में आएगा, जेल चले जाएगा, अपनी जिंदगी बर्बाद करेगा, माता पिता भैन भरा सब दुखी हो जाते हैं। सो मेरी नौजवान वीरों को बेनती है, अजकल तो कैंप भी बहुत लगे ने, अपना मन बना के नशे छोड़ो। कोई समा सी जदों कि पंजाब नूं पंजां दरियावां दी धरती कहा जाता सी, पंजाब का नाम ही इतिहास में अंकित है कि पंजां दरियावां तों पंजाब का नाम पिया है। कितने किड़े किड़े सूरबीर योधे पैदा होए ने, किन्ने किन्ने बली योधा होए योधे पैदा इस धरती ते होए ने, पर अज की हालत है असीं सामने देख रहे हां। हत्या बहुत हो रही है। वो जननी जिसने पीरा पैगंबरा ऋषिया महाराजा को जन्म दिता है, असी उसका जन्म लैण का भी हक खो रहे हैं। सो असी इस चीज पर भी विचार करनी है, भ्रूण हत्या को रोकना है। दाज की प्रथा जो कि साडे समाज पूर्णांग लग चुकी है, कई धियां कई भैन इस दाज की बड़ी चढ़ गए। सो असी अपनी सोच में तब्दीली लियाइए, नशे का त्याग करो, भ्रूण हत्या बंद करो, तो दाज की प्रथा विरुद्ध आप सारे लाभित होइए। वो साडा वातावरण कितना प्रदूषित हो रहा है, हवा की गल है जिस तरह साडा जीवन है। अज असी अगा लगा के हवा नूं असी गड्डिया कर रहे हैं, जिहड़ी साडी हवा है इस टाइम असी देखते हाँ कितनी गंदली हो चुकी है। जिन्नियां गैसां ने सारियां उपर आकाश जा रही ने, दरख्त असी घटा दिते ने, बहुती धरती जी खेती योग बन चुकी है। सो हवा में भी असं शुद्ध करिए, रुखा लगा करो। कोई समा सी जो कि इस धरती उत्ते बहुत सारे रुख होया करते, जो रुख होंगे सी उस टाइम पर मीह भी ज्यादा होया करते सन। इन दरख्तों के आसरे कई जानवर अपना रैन बसेरा करते थे, अज असि दरख्त कट्टी जा रहे हैं। पंजाब बहुत दरख्त घट गए ने, बाहर कई थावां ते जदों संगतां विच विचरन दा समा मिलता है देखीदा है कई थाई अज भी दरख्त मिल जाते ने, बस बहुत घट ने। जो बोले सो वाहिगुरू जी का खालसा वाहिगुरू जी की फतेह। संप्रदाय कार सेवा सरहाली साहिब मौजूदा मुखी बाबा सुखा सिंह जी वल्लों देश विदेश विच वख-वख सेवावां चल रही हैं, जिन्हां विच खूनदान कैंप, लोड़वंद बच्चों के विआह, वातावरण की सांभ संभाल लई रुख लगाए जा रहे हैं, मैडिकल सहूलतां, विद्या के खेत्र विच भी कई स्कूल ते कॉलेज चलाए जा रहे हैं, जिन्हां विच लोड़वंद बच्चों नूं फ्री सिक्ख्या भी दित्ती जा रही है। बाबा जी वल्लों जिन्हां किसानां दी कणक अग लगण नाल सड़ गई सी, उन्हां दी सहायता लई कणक भी भेजी गई। बंगलादेश विच गुरधामां दी सांभ संभाल ते सेवावां चल रहीआं हन, ते वख-वख समयां ते बंगलादेश गुरुधामां दे दर्शन लई जत्थे भी भेजे जांदे हन।
आओ संप्रदाय दियां इन्हां चल रही सेवावां विच सारे रल के साथ दईए। वाहिगुरु जी का खालसा, वाहिगुरु जी की फतेह। जो बोले